हाँ जी किसान वीरो सारिਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੇ ਗਏ ਘੰਟੇ ਦੇ ਬਟਨ ਪਰ ਕਲਿੱਕ ਕਰ ਲਓ ਜੀ ਤਾਂ ਕਿ ਨਵੇਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਵਿੱਚ ਹੋਵੇ। ਤੇ ਜੀ ਆਪਣਾ ਹੈਲਪ ਨੰਬਰ ਕਰੋ ਨੋਟ 9041125422। ਜੇਕਰ ਤੁਸੀਂ ਕੋਈ ਵੀ ਮਸ਼ੀਨਰੀ ਜਾਂ ਖੇਤ ਕੋਈ ਵੀ ਸਮਾਨ ਸੇਲ ਕਰਨਾ ਹੋਵੇ ਤਾਂ ਉਸ ਦੀਆਂ 2-4 ਫੋਟੋਆਂ ਤੇ ਉਸ ਬਾਰੇ ਮਨ ਦੀ ਜਾਣਕਾਰੀ ਸਾਨੂੰ ਸਾਡੇ ਇਸ ਨੰਬਰ ਤੇ WhatsApp ਕਰ ਸਕਦੇ ਹੋ ਤੇ ਇਹ ਨੰਬਰ ਓਨਲੀ WhatsApp ਲਈ ਹੈ। Subscribe now and press the bell icon. MS 985 2011 ਮਾਡਲ ਕਮੈਨ ਤੇ ਪੇਟੀਬੰਦ ਇੰਜਨ ਦੇ ਨਾਲ ਹੈ। ਸੰਗਰੂਰ ਦਾ ਨੰਬਰ ਹੈ PV13 ਆਲ ਕਮੈਨ ਓਰੀਜਨਲ ਹੈ। 70 ਪੈਸੇ ਕਮੈਨ ਦੇ ਸਾਰੇ ਟਾਇਰ ਪਏ ਨੇ ਤੇ ਟਰਾਲੇ ਤੇ ਪਏ ਨਾਲ ਦੇ 90 ਪੈਸੇ ਟਾਇਰ। ਆਲ ਓਰੀਜਨਲ ਕਮੈਨ ਦਾ ਮਾਲਕ ਵੀਰ ਵੱਲੋਂ ਇਸ ਕਮੈਨ ਦਾ ਪ੍ਰਾਈਸ 95,000 ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 987667 74003 987667 74003। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਹਾਂਜੀ ਕਿਸਾਨ ਵੀਰੋ ਇਹ ਆਪਣਾ ਫੇਸਬੁੱਕ ਪੇਜ ਹੈ ਜੀ, ਇਸ ਨੂੰ ਵੀ ਕਰ ਲਓ ਫੋਲੋ। ਭੁੱਲਰ ਕੰਬਾਈਨ ਡੀਲਰ ਇਸ ਦੇ ਵਿੱਚ ਤੁਸੀਂ ਬਹੁਤ ਹੀ ਘੱਟ ਰੇਟ ਵਿੱਚ ਕੰਬਾਈਨਾਂ ਖਰੀਦ ਸਕਦੇ ਹੋ ਤੇ ਸੇਲ ਵੀ ਕਰ ਸਕਦੇ ਹੋ। ਇਸ ਪੇਜ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ, ਤੁਸੀਂ ਉਸ ਨੂੰ ਓਪਨ ਕਰਕੇ ਇਸ ਪੇਜ ਨੂੰ ਫੋਲੋ ਕਰ ਸਕਦੇ ਹੋ। ਤੇ ਇਸ ਦੇ ਓਨਰ ਦਾ ਨੰਬਰ ਜੋ ਕਿ ਸਕਰੀਨ ਦੇ ਉੱਪਰ ਸ਼ੋ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਕੰਬਾਈਨਾਂ ਬਾਰੇ ਜਾਣਕਾਰੀ ਸੇਲ ਤੇ ਪਰਚੇਸ ਕਰ ਸਕਦੇ ਹੋ। ਹਰਮੀਤ 2019 ਮਾਡਲ ਕੰਬਾਈਨ ਤੇ ਡਿਸਪੋਜ਼ਲ ਇੰਜਨ ਦੇ ਨਾਲ ਹੈ। 70 ਪੈਸੇ ਕੰਬਾਈਨ ਦੇ ਟਾਇਰ ਪਏ ਨੇ ਤੇ 90 ਪੈਸੇ ਕੰਬਾਈਨ ਦੀ ਕੰਡੀਸ਼ਨ ਵੀ ਹੈ। ਆਲ ਓਰੀਜਨਲ ਕੰਬਾਈਨ ਤੇ ਗੁੱਡ ਕੰਡੀਸ਼ਨ ਵਿੱਚ ਖੜੀ ਹੈ। ਇੰਜਨ ਗੇਅਰ ਦੀ ਮਾਲਕ ਵੀਰ ਵੱਲੋਂ ਫੁੱਲ ਗਾਰੰਟੀ ਦਿੱਤੀ ਜਾ ਰਹੀ ਹੈ। HR ਨੰਬਰ ਹੈ ਤੇ ਕੰਬਾਈਨ ਟੋਹਾਣਾ ਹੈ ਹਰਿਆਣਾ ਦੇ ਵਿੱਚ ਖੜੀ ਹੈ। ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖ ਗਿਆ 15,70,000 ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 8571 85051 8571 85051। ਵਿਸ਼ਾਲ 435 12 ਮਾਡਲ ਕੰਬਾਈਨ ਹੈ ਤੇ ਪੇਟੀਬੰਦ ਇੰਜਨ ਦੇ ਨਾਲ ਹੈ। SMS ਵੀ ਲੱਗਾ ਹੈ, ਛੋਟੀ ਵੱਡੀ ਸਟਿੱਪਣੀ ਵੀ ਹੈ ਤੇ ਫੁੱਲ ਸਮਾਨ ਦੇ ਨਾਲ ਕੰਬਾਈਨ ਭਰੀ ਹੋਈ ਹੈ। ਆਲ ਓਰੀਜਨਲ ਕੰਬਾਈਨ ਹੈ ਤੇ ਕੰਬਾਈਨ ਦੇ ਅੱਧੇ ਟਾਇਰ ਪਏ ਨੇ। ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖ ਗਿਆ 13,50,000 ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਇਹ ਕੰਬਾਈਨ ਸਮਾਣਾ ਏਰੀਏ ਦੇ ਵਿੱਚ ਖੜੀ ਹੈ ਤੇ ਮਾਲਕ ਵੀਰ ਦਾ ਕੰਟੈਕਟ ਨੰਬਰ 9915 86142 9915 86142। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਗੁਰੂ ਨਾਨਕ 985 2014 ਮਾਡਲ ਕੰਬਾਈਨ ਹੈ ਤੇ ਆਲ ਓਰੀਜਨਲ ਹੈ। 90 ਪੈਸੇ ਕੰਬਾਈਨ ਦੀ ਕੰਡੀਸ਼ਨ ਵੀ ਹੈ। ਲਾਲ ਨੂੰ ਪੇਟੀਬੰਦ ਕੰਬਾਈਨ ਦੇ ਉੱਪਰ ਇੰਜਨ ਹੈ। 90 ਪੈਸੇ ਕੰਬਾਈਨ ਦੇ ਟਾਇਰ ਪਏ ਨੇ। ਹਰਿਆਣਾ ਨੰਬਰ ਕੰਬਾਈਨ ਹੈ ਤੇ ਇਹ ਕੰਬਾਈਨ ਟੋਹਾਣਾ ਹਰਿਆਣਾ ਦੇ ਵਿੱਚ ਖੜੀ ਹੈ। ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 12,50,000 ਬਾਕੀ ਮੌਕੇ ਤੇ ਲੈਸ ਹੋ ਜਾਵੇਗਾ। ਬਿਲਕੁਲ ਨਵੀਆਂ ਬੈਟਰੀਆਂ ਨੇ ਕੰਬਾਈਨ ਦੀਆਂ। ਮਾਲਕ ਵੀਰ ਦਾ ਕੰਟੈਕਟ ਨੰਬਰ 99,918 94044 99,918 94044। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਕੰਬਾਈਨ ਖਰੀਦ ਸਕਦੇ ਹੋ। ਭੁੱਲਰ ਕੰਬਾਈਨ ਡੀਲਰ ਇਹ ਆਪਣਾ ਫੇਸਬੁੱਕ ਪੇਜ ਹੈ ਜੀ ਤੇ ਇਸ ਪੇਜ ਦਾ ਲਿੰਕ ਨੀਚੇ ਆਪਣਾ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੈ। ਤੁਸੀਂ ਇਸ ਪੇਜ ਦੇ ਉੱਪਰ ਕੰਬਾਈਨ ਸੇਲ ਤੇ ਪਰਚੇਸ ਵੀ ਕਰ ਸਕਦੇ ਹੋ। ਤੇ ਇਸ ਪੇਜ ਦੇ ਓਨਰ ਦਾ ਕੰਟੈਕਟ ਨੰਬਰ 981448 86299 981448 86299। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਕੰਬਾਈਨਾਂ ਖਰੀਦ ਤੇ ਸੇਲ ਵੀ ਕਰ ਸਕਦੇ ਹੋ। ਤੇ ਜੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਦਾ ਕਰੋ ਜੀ। ਧੰਨਵਾਦ। Subscribe now and press the bell icon.